ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਐਗਜ਼ਾਮ ਜਵਾਬ ਦੇ ਵਿੱਚ। ਤੇ ਦੋਸਤੋ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੀਟ ਪਲੱਸ ਬਾਰੇ। ਤੇ ਇੱਥੇ ਤੁਸੀਂ ਨੋਟਿਸ ਨੂੰ ਚੈੱਕ ਕਰ ਹੀ ਸਕਦੇ ਹੋ, ਇਸ਼ਤਿਹਾਰ ਨੰਬਰ 17/2021। ਤੇ ਇਹ ਨੋਟਿਸ ਹੈ ਜੀ ਕਲਰਕ ਭਰਤੀ ਵਾਸਤੇ। ਤੇ ਇਹਨਾਂ ਦਾ ਟਾਈਪਿੰਗ ਟੈਸਟ 3 ਲਈ ਇਹ ਨੋਟਿਸ ਜਾਰੀ ਕੀਤਾ ਗਿਆ ਹੈ। ਤੇ ਇਹਨਾਂ ਦੇ ਜੋ ਟਾਈਪਿੰਗ ਟੈਸਟ 3 ਹੈ ਉਹ 17 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਜੋ ਕੰਡਕਟ ਕਰਵਾਇਆ ਜਾ ਰਿਹਾ ਹੈ। ਤੇ ਕਿਹੜੇ ਕੈਂਡੀਡੇਟ ਇਸ ਜੋ ਟਾਈਪਿੰਗ ਟੈਸਟ ਲਈ ਜਾ ਰਹੇ ਹਨ ਉਹ ਆਪਣੇ ਇੱਥੇ ਆਪਣੇ ਨਾਂ ਚੈੱਕ ਕਰ ਸਕਦੇ ਹਨ ਰੋਲ ਨੰਬਰ ਵਾਈਜ਼। ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਤੁਸੀਂ ਆਪਣੇ ਜੋ ਐਡਮਿਟ ਕਾਰਡ ਹੈ ਕਿਵੇਂ ਡਾਊਨਲੋਡ ਕਰ ਸਕਦੇ ਹੋ। ਤੇ ਦੋਸਤੋ ਤੁਸੀਂ ਇਸ ਲਿੰਕ ਤੇ ਕਲਿੱਕ ਕਰਨਾ ਹੈ, ਜੋ ਨੀਲੇ ਕਲਰ ਦਾ ਲਿੰਕ ਹੈ, ਇਸ ਤੇ ਕਲਿੱਕ ਕਰਕੇ ਤੁਸੀਂ ਆਪਣੇ ਐਡਮਿਟ ਕਾਰਡ ਨੂੰ ਡਾਊਨਲੋਡ ਕਰ ਸਕਦੇ ਹੋ। ਤੇ ਹੁਣ ਵਾਰੀ ਆਉਂਦੀ ਹੈ ਕਿ ਕਿਹੜੇ ਕੈਂਡੀਡੇਟ ਆਪਣੇ ਇਸ ਜੋ ਭਰਤੀ ਲਈ ਜਾ ਰਹੇ ਹਨ। ਤੇ ਦੋਸਤੋ ਇੱਥੇ ਰਿਜ਼ਲਟ ਜਾਰੀ ਕਰ ਦਿੱਤਾ ਗਿਆ ਹੈ, ਲਿਸਟ ਜਿਹੜੇ ਸਿਲੈਕਟਡ ਕੈਂਡੀਡੇਟ ਹੈ ਯਾਨੀ ਕਿ ਟਾਈਪਿੰਗ ਟੈਸਟ 3 ਵਾਸਤੇ। ਤੇ ਇਹ ਸਿਰਫ ਕਲਰਕ ਭਰਤੀ ਵਾਸਤੇ ਹੀ ਜੋ ਕੈਂਡੀਡੇਟ ਦੀ ਸਿਲੈਕਟਡ ਲਿਸਟ ਜਾਰੀ ਕੀਤੀ ਗਈ ਹੈ। ਤੇ ਇਹਨਾਂ ਦਾ ਜੋ 17 ਤਰੀਕ ਤੋਂ ਟਾਈਪਿੰਗ ਟੈਸਟ ਸ਼ੁਰੂ ਕੀਤੇ ਜਾ ਰਹੇ ਹਨ। ਤੇ ਇੱਥੇ ਤੁਸੀਂ ਰਿਟਨ ਐਗਜ਼ਾਮੀਨੇਸ਼ਨ ਦੇ ਨੰਬਰ ਦੇਖ ਸਕਦੇ ਹੋ, ਕੈਂਡੀਡੇਟ ਦਾ ਇੱਥੇ ਕੈਂਡੀਡੇਟ ਐਪਲੀਕੇਸ਼ਨ ਨੰਬਰ, ਰੋਲ ਨੰਬਰ, ਕੈਂਡੀਡੇਟ ਨੇਮ, ਫਾਦਰ ਨੇਮ, ਡੇਟ ਆਫ ਬਰਥ, ਜੈਂਡਰ ਮੇਲ ਹੈ ਫੀਮੇਲ ਹੈ, ਤੇ ਕਿਹੜੀ ਕੈਟਾਗਰੀ ਤੋਂ ਬਿਲੋਂਗ ਕਰਦਾ ਹੈ ਕੈਂਡੀਡੇਟ, ਇਹ ਸਭ ਕੁਝ ਇੱਥੇ ਦੱਸਿਆ ਗਿਆ ਹੈ। ਤੇ ਦੋਸਤੋ ਇਹ 97 ਪੇਜਾਂ ਦੀ ਜੋ PDF ਹੈ, ਤੁਸੀਂ ਸਾਡੇ ਟੈਲੀਗ੍ਰਾਮ ਚੈਨਲ 'ਤੇ ਆ ਕੇ ਇਸ PDF ਨੂੰ ਡਾਊਨਲੋਡ ਕਰ ਸਕਦੇ ਹੋ ਤੇ ਆਪਣੇ ਰਿਜ਼ਲਟ ਨੂੰ ਦੇਖ ਸਕਦੇ ਹੋ। ਤੇ ਇਹ ਉਹ ਕੈਂਡੀਡੇਟ ਨੇ ਜਿਨ੍ਹਾਂ ਦਾ ਟਾਈਪਿੰਗ ਟੈਸਟ 3 ਜਿਨ੍ਹਾਂ ਦਾ ਕੰਡਕਟ ਹੋਣ ਵਾਲਾ ਹੈ। ਤੇ ਦੋਸਤੋ ਆਪਣੇ ਐਡਮਿਟ ਕਾਰਡ ਤੁਸੀਂ ਕਿਵੇਂ ਡਾਊਨਲੋਡ ਕਰਨੇ ਹਨ, ਤੇ ਚੱਲਦੇ ਹਾਂ ਇਸ ਜੋ ਨੀਲੇ ਕਲਰ ਦੇ ਲਿੰਕ ਤੇ ਕਲਿੱਕ ਕਰਦੇ ਹਾਂ। ਇਸ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨਾਂ ਦੀ ਔਫੀਸ਼ੀਅਲ ਵੈਬਸਾਈਟ ਤੇ ਉੱਤੇ ਆ ਜਾਓਗੇ। ਤੇ ਆਉਣ ਤੋਂ ਬਾਅਦ ਤੇ ਦੋਸਤੋ ਇੱਥੇ ਹਾਲੇ ਤੱਕ ਲਿੰਕ ਇਨੇਬਲ ਨਹੀਂ ਕੀਤਾ ਗਿਆ ਤੁਹਾਡੇ ਜੋ ਕਿ ਐਡਮਿਟ ਕਾਰਡ ਡਾਊਨਲੋਡ ਕਰਨ ਦੇ ਲਈ। ਤੇ ਜਦੋਂ ਵੀ ਇਸ ਦਾ ਐਡਮਿਟ ਕਾਰਡ ਡਾਊਨਲੋਡ ਹੋਣ ਵਾਲਾ ਹੋਏਗਾ ਤਾਂ ਮੈਂ ਤੁਹਾਨੂੰ ਇਨਫੋਰਮ ਕਰ ਦੇਵਾਂਗਾ। ਤੇ ਇਸ ਤਰ੍ਹਾਂ ਤੁਸੀਂ ਇਸ PDF ਨੂੰ ਦੇਖ ਸਕਦੇ ਹੋ ਤੇ ਆਪਣੇ ਐਡਮਿਟ ਕਾਰਡ ਨੂੰ ਸ਼ਾਇਦ ਕੱਲ੍ਹ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤੇ ਦੋਸਤੋ ਇਸ ਪੂਰੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਇਸ ਦੇ ਵਿੱਚ ਜੋ ਨਿਯਮ ਅਤੇ ਸ਼ਰਤਾਂ ਹਨ ਉਹ ਜਿਹੜਾ ਤੁਹਾਡਾ ਟਾਈਪਿੰਗ ਟੈਸਟ ਪਹਿਲਾਂ ਲਿਆ ਗਿਆ ਸੀ ਉਸ ਦੇ ਵਾਂਗ ਹੀ ਇਸ ਦੀਆਂ ਜੋ ਕਿ ਟਰਮ ਐਂਡ ਕੰਡੀਸ਼ਨ ਹੋਣਗੀਆਂ। ਤੇ ਤੁਸੀਂ ਜੇਕਰ ਪਹਿਲਾਂ ਦਿੱਤਾ ਹੋਏਗਾ ਟਾਈਪਿੰਗ ਟੈਸਟ ਤਾਂ ਤੁਹਾਨੂੰ ਪਤਾ ਹੋਏਗਾ ਕਿ ਪਹਿਲੇ ਟਾਈਪਿੰਗ ਟੈਸਟ ਵਾਸਤੇ ਕੀ ਤੁਹਾਡੀਆਂ ਸ਼ਰਤਾਂ ਸੀ, ਤੇ ਇਸੇ ਵਿੱਚ ਵੀ ਉਹੀ ਸ਼ਰਤਾਂ ਲਾਗੂ ਹੋਣਗੀਆਂ। ਤੇ ਆਈ ਹੋਪ ਦੋਸਤੋ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਇਸ ਚੈਨਲ ਨੂੰ ਤੇ ਲਾਈਕ ਕਰ ਦਿਓ ਇਸ ਵੀਡੀਓ ਨੂੰ। ਤੇ ਚਲਦੇ ਹਾਂ, ਮਿਲਦੇ ਹਾਂ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਜੈ ਹਿੰਦ, ਜੈ ਭਾਰਤ।